ਅੱਛਾ ਅਮਰਪ੍ਰੀਤ ਜੀ, ਅੱਜ ਆਪਾਂ ਗੱਲ ਕਰਾਂਗੇ ਤੁਹਾਡਾ ਜਿਹੜੀ ਐਮਜੀਬੀ ਆਪਾਂ ਸਰਜਰੀ ਕੀਤੀ ਸੀ, ਜੀ ਕਦੋਂ ਕੀਤੀ ਸੀ, ਕਿੰਨੀ ਦੇਰ ਹੋ ਗਈ? ਡਾਕਟਰ ਸਾਹਿਬ ਇਹ ਕੀਤੀ ਸੀਗੀ ਜੀ ਆਪਾਂ 3 ਸਤੰਬਰ ਨੂੰ ਰਾਈਟ, ਆਲਮੋਸਟ 4 ਮਹੀਨੇ ਹੋਏ ਨੇ। 4 ਮਹੀਨੇ। ਅੱਛਾ, ਕੀ ਪ੍ਰੋਬਲਮ ਸੀਗੀਆਂ ਉਦੋਂ ਤੁਹਾਨੂੰ? ਡਾਕਟਰ ਸਾਹਿਬ ਪ੍ਰੋਬਲਮਸ ਤਾਂ ਬਹੁਤ ਹੀ ਸੀਗੀਆਂ। ਹੂੰ ਹੂੰ ਬਲੱਡ ਪ੍ਰੈਸ਼ਰ ਬੜਾ ਹਾਈ ਚੱਲ ਰਿਹਾ ਸੀਗਾ। ਹੂੰ। ਸ਼ੂਗਰ ਬਹੁਤ ਜ਼ਿਆਦਾ, ਇਨਸੂਲਿਨ ਚੱਲ ਰਹੀ ਸੀਗੀ। ਅੱਛਾ ਜੀ। ਇਨਸੂਲਿਨ ਦਾ ਆਈ ਥਿੰਕ ਆਈ ਵਾਜ਼ ਔਨ 14 ਯੂਨਿਟ ਲੈ ਰਿਹਾ ਸੀਗਾ ਲੈਂਟਿਸ ਦੇ। ਓਕੇ। ਤੇ ਮਤਲਬ ਲੈਂਟਿਸ ਲੈਂਦੇ ਨੂੰ ਵੀ ਜ਼ਿਆਦਾ ਤਾਂ ਨਹੀਂ, ਪਰ ਸਾਲ ਕੀ ਹੋਇਆ ਸੀਗਾ, ਬਟ ਇਹ ਹੈ ਕਿ ਉਹ ਕੰਟਰੋਲ ਨਹੀਂ ਹੋ ਪਾ ਰਹੀ ਸੀ ਸ਼ੂਗਰ ਜਿਹੜੀ ਮੇਰੀ ਓਕੇ, ਸੀਗੀ। ਕਿੰਨੀ ਕੁ ਰਹਿੰਦੀ ਸੀ ਸ਼ੂਗਰ? ਸ਼ੂਗਰ ਡਾਕਟਰ ਸਾਹਿਬ ਲੈਂਟਿਸ ਲੈਣ ਦੇ ਬਾਵਜੂਦ ਵੀ, ਗੋਲੀ ਖਾਣ ਦੇ ਬਾਵਜੂਦ ਵੀ ਅਰਾਊਂਡ ਅਬਾਊਟ 220 230 ਇੱਥੇ ਕੁ ਰਹਿੰਦੀ ਸੀ ਤੇ ਹੁਣ ਫਾਸਟਿੰਗ। ਫਿਰ ਇਨਸੂਲਿਨ ਦੀ ਆਪਾਂ ਨੂੰ ਕਿੰਨੀ ਦੇਰ ਲੋੜ ਪਈ ਸਰਜਰੀ ਤੋਂ ਬਾਅਦ? ਨਾ ਜੀ, ਫਰਮ ਦ ਡੇ 1 ਬੰਦ ਹੋ ਗਈ। ਫਿਰ ਲੋੜ ਨਹੀਂ ਪਈ? ਨਾ ਨਾ, ਅੱਛਾ, ਉਹ ਹੋਈ ਨਹੀਂ। ਚੈੱਕ ਕਰਦੇ ਰਹਿੰਦੇ ਚੈੱਕ ਸ਼ੂਗਰ? ਕਰਦੇ ਰਹਿਣਾ, ਮੈਂ ਅੱਜ ਵੀ ਕਰਕੇ ਆਇਆ ਹੈਗਾ ਕਿੰਨੀ ਚੈੱਕ। ਰਹਿੰਦੀ ਆ ਹੁਣ? ਫਿਰ ਨਹੀਂ, ਵੀ ਐਵਰੇਜ ਕਿੰਨੀ ਕੁ ਹੁੰਦੀ ਹੈ ਐਵਰੇਜ ਫਾਸਟਿੰਗ? 140। 140 ਫਾਸਟਿੰਗ ਰਹਿੰਦੀ ਹਾਂ, ਹੈ? 140 ਫਾਸਟਿੰਗ ਰਹਿੰਦੀ ਅੱਛਾ ਹੈ। ਜੀ, ਰਾਈਟ। ਸੋ ਹਲੇ ਮੈਂ ਆਈ ਫੀਲ ਕਿ ਵੀ ਥੋੜਾ ਜਿਹਾ ਹੋਰ weight loss ਹੋਏਗਾ ਯਾ ਤੇ ਉਹਦੇ ਕਿੰਨਾ ਨਾਲ ਹੋਰ। weight ਕਿੰਨਾ ਲੂਜ਼ ਕਰ ਚੁੱਕੇ ਤੁਸੀਂ? ਮੈਂ ਹੁਣ 28 kgs ਲੂਜ਼ ਕਰਕੇ ਗਿਆ। ਅੱਛਾ, ਤੇ ਸੋ ਤੁਹਾਡੇ ਯਾਦ ਹੋਣਾ ਜਿਹੜਾ ਤੁਹਾਡਾ ਕਿਡਨੀ ਦਾ ਵੀ ਹਾਂਜੀ, ਟੈਸਟ ਇਸ਼ੂ ਹੁੰਦਾ ਹੈ ਨਾ? ਸੀਗਾ, ਕੋਲੇਸਟ੍ਰੋਲ ਦਾ ਇਸ਼ੂ ਸੀਗਾ। ਇਟ ਹੂੰ। ਵਾਜ਼ ਆਲਮੋਸਟ 1.4 ਸੀਗਾ ਕ੍ਰਿਟੀਨਾਈਨ ਮੇਰਾ। ਯਾ ਕ੍ਰੈਟਨਾਈਨ। ਹਾਂ, ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਯਾ ਮੈਂ ਰਿਪੋਰਟ, ਦੇਖ ਲਿਆ 1.2 1.23 ਆ ਆ ਗਿਆ ਗਏ ਨਾ ਹੈਗੇ। ਵਿਦਿਨ 4 ਐਂਡ ਹਾਫ ਮੰਥਸ। 4 and 4.5 ਸੋ months ਸੋ ਦ ਕ੍ਰੈਟਿਨ ਇਜ਼ ਕਮਿੰਗ ਡਾਊਨ। ਕ੍ਰਿਟੀਨਾਈਨ ਤੁਸੀਂ is ਇਹ coming ਦੇਖੋ, down। ਆਪਾਂ ਕਦੇ ਆ ਸੋਚਿਆ ਸੀ ਕਿ ਇਨਸੂਲਿਨ ਤੇ ਜਿਹੜਾ ਬੰਦਾ ਇੱਕ ਵਾਰੀ ਲੱਗ ਗਿਆ ਫਿਰ ਉਹ ਇਨਸੂਲਿਨ ਬੰਦ ਹੋ ਸਕਦੀ ਹੈ, ਨਹੀਂ ਜੀ, ਨੇ ਕਦੀ ਵੀ ਨਹੀਂ। ਜਾਂ ਜਿਹੜਾ ਕਿਡਨੀ ਡੈਮੇਜ ਆ ਇਹ ਰਿਵਰਸ ਹੋ ਸਕਦਾ ਹੈ? ਯੈਸ ਇਹਦੇ ਵਿੱਚ ਆਪਾਂ ਕੀਤਾ ਕੀ ਹੈ, ਦੇਖਣ ਜਿਹੜੀ ਗੱਲ ਹੈ, ਜੀ ਆਪਾਂ ਕੀਤਾ ਕੁਝ ਵੀ ਨਹੀਂ ਹੈ। ਜੀ। ਆਪਾਂ ਸਿਰਫ ਇੱਕ ਨੇਚਰ ਦੀ, ਦੇਖਣ ਨੂੰ ਤਾਂ ਇਹ ਲੱਗਦਾ ਕਿ ਆਪਾਂ ਡਿਸਰਿਸਪੈਕਟ ਕੀਤੀ, ਆਪਾਂ ਉਹਦੇ ਨਾਲ ਪੰਗਾ ਲਿਆ, ਪਰ ਐਕਚੁਅਲੀ ਮੈਂ ਕਹੂੰਗਾ ਆਪਾਂ ਉਹਦੀ ਰਿਸਪੈਕਟ ਇਵੇਂ ਕੀਤੀ ਆ ਕਿ ਉਹਨੇ ਆਪਾਂ ਨੂੰ ਡਿਜ਼ਾਈਨ ਬਣਾ ਕੇ ਦਿੱਤਾ ਸੀ ਪੁਰਾਣਾ, ਕਿ ਵੀ ਇੰਨੀ ਲੰਬੀ ਇੰਟੈਸਟਾਈਨ ਹੋਊਗੀ, ਜਮਾ ਹੋ ਜਾਏਗਾ, ਤੁਹਾਡਾ ਇੰਤਜ਼ਾਮ ਹੋ ਜਾਏਗਾ ਜੇ ਕੱਲ ਨੂੰ ਖਾਣ ਨੂੰ ਨਾ ਮਿਲਿਆ। ਪਰ ਉਹੀ ਇੰਤਜ਼ਾਮ ਆਪਣੇ ਲਈ ਬਿਮਾਰੀ ਬਣ ਗਈ ਬਿਮਾਰੀ ਸੀ, ਬਣ ਗਈ। ਇਸ ਲਈ ਡਿਜ਼ਾਈਨ ਛੋਟਾ ਕੀਤਾ। ਠੀਕ ਹੈ ਇਸ ਲਈ ਆਪਾਂ ਡਿਜ਼ਾਈਨ ਛੋਟਾ ਕਰਨ ਦੇ ਹੱਕਦਾਰ ਆ। ਜੀ ਇੰਟੈਸਟਾਈਨ ਛੋਟੀ ਕਰ ਲਈਏ, ਜੀ। ਜਮਾ ਘੱਟ ਹੋਇਆ, ਹੋਰ ਕੁਝ ਨਹੀਂ। ਉਹਦੇ ਨਾਲ ਡਾਇਬੀਟੀਜ਼ ਇੰਪਰੂਵ ਕਰ ਗਈ, ਉਹਦੇ ਨਾਲ ਤੁਹਾਡਾ ਕ੍ਰੈਟਿਨਿਨ ਬੈਟਰ ਹੋਣ ਲੱਗ ਗਿਆ, ਆਪਣਾ ਵਜ਼ਨ ਘੱਟ ਹੈ। ਵਜ਼ਨ ਤੇ ਘਟ ਹੁਣ ਗਿਆ ਜੀ। ਇਹਦੇ ਅੱਗੇ ਆ ਜਾਂਦੀ ਮੈਨੇਜਮੈਂਟ। ਹੁਣ ਆਪਾਂ ਗੱਡੀ ਲੈ ਲਈ, ਉਹਨੂੰ ਚਲਾਉਣਾ, ਡਰਾਈਵ ਖੁਦ ਕਰਨਾ। ਡਰਾਈਵ ਖੁਦ ਮੇਰੀ ਕਰਨਾ। ਡਿਊਟੀ ਹੈ ਲਾਈਕ ਅ ਡਿਜ਼ਾਈਨਰ, ਵੀ ਤੁਹਾਡਾ ਅੰਦਰੋਂ ਡਿਜ਼ਾਈਨਿੰਗ ਠੀਕ ਹੋਊਗੀ, ਉਲਟੀ ਤਾਂ ਨਹੀਂ ਆਉਂਦੀ, ਨਹੀਂ ਖਾ ਜੀ, ਲੈਂਦੇ ਹੋ, ਇੱਕ ਹਾਂ ਰੋਟੀ ਹਾਂ ਖਾਧੀ ਖਾ ਜਾਂਦੀ ਆਰਾਮ ਲੈਣਾ ਨਾਲ, ਜੀ, ਖਾ ਲੈਣਾ। ਦਾਲ ਸਬਜ਼ੀ ਦਹੀਂ ਦੂਹੀਂ ਖਾ ਲੈਂਦੇ ਹੋ? ਦਹੀਂ ਦੂਈ ਖਾ ਲੈਣਾ। ਸਿਰਫ ਇੱਕ ਤੇ ਮੈਨੂੰ ਰੀਸੈਂਟਲੀ, ਮੈਂ ਹੁਣੇ ਥੋੜੀ ਦੇਰ ਪਹਿਲਾਂ ਫੀਲ ਕੀਤਾ ਕਿ ਮੈਨੂੰ ਪਨੀਰ ਤੋਂ ਥੋੜਾ ਜਿਹਾ ਤੰਗ ਹੋ ਰਿਹਾ। ਅੱਛਾ ਅੱਛਾ, ਪਨੀਰ ਉਹ ਖਾਣਾ ਡਿਫਰੈਂਟ ਚੀਜ਼ਾਂ ਤੁਹਾਨੂੰ ਡਿਫਰੈਂਟ ਬਿਹੇਵੀਅਰ ਕਰਨਗੀਆਂ, ਕਿਉਂਕਿ ਹਾਂਜੀ ਹੁਣ ਆਪਾਂ ਰਾਈਟ ਵੇ ਇੰਟੈਸਟਾਈਨ 'ਚ ਚਲਾ ਜਾਂਦਾ ਨਾ ਫੂਡ। ਹਾਂਜੀ ਹਾਂ। ਜਿਵੇਂ ਫਰੂਟਸ ਸੈਲਡਸ ਨਾਲ ਪੇਟ ਖੁਸ਼ ਰਹੂਗਾ ਜ਼ਿਆਦਾ, ਇਹ ਠੀਕ ਹੈ ਨੋਟ ਜੀ। ਕੀਤਾ ਤੁਸੀਂ? ਹਾਂਜੀ ਹਾਂ। ਫਰੂਟਸ ਵਗੈਰਾ ਵਧੀਆ ਹਾਂਜੀ ਹਾਂ, ਡਾਈਜੈਸਟ ਹੁੰਦੇ ਆ। ਬਿਲਕੁਲ ਜੀ। ਸੋ ਇਹ ਆਪਾਂ ਸਾਰਿਆਂ ਨੂੰ ਦੱਸੋ। ਇਹਦੇ 'ਚ ਮੇਨਲੀ ਦੇਖੋ, ਹੈ ਤਾਂ ਇਹ ਅਨਨੈਚੁਰਲ ਹੈ ਚੀਜ਼, ਆਪਾਂ ਬੜਾ ਸੌਖਾ ਕਹਿਣਾ ਰਹਿਣ ਦਿਓ ਜੀ, ਡਾਕਟਰ ਪਰ ਸਾਹਿਬ ਮੈਂ ਹੁਣ ਫੀਲ ਕਰਦਾ ਕਿ ਮੈਨੂੰ ਇੱਕ ਸੈਕੰਡ ਲਾਈਫ ਮਿਲੀ ਹੈ। ਰਾਈਟ। I feel it like that because ਮੈਂ being diabetic, being obese, I have seen that life also for last 15 to 20 years. I was like that only. And ਉਹ ਕਿੰਨਾ ਔਖਾ ਮੇਰੇ ਵਾਸਤੇ ਕੰਮ ਸੀਗਾ। ਹੁਣ ਤੇ ਮੇਰਾ ਇਹ ਹਾਲ ਹੋ ਗਿਆ ਸੀਗਾ ਕਿ ਮੇਰੇ ਗੋਡੇ ਗਿੱਟੇ all the time ਹੀ ਦੁਖਦੇ ਰਹਿੰਦੇ ਸੀਗੇ। ਰਾਈਟ। ਅੱਛਾ, ਇਹਦੇ ਪਿੱਛੇ ਬੜੀ ਦੀ ਆਇਰਨੀ ਆਫ ਦਾ ਸਿਚੁਏਸ਼ਨ ਇਜ਼ ਕਿ ਦਰਦ ਦੀ ਗੋਲੀ ਖਾਣੀ ਪੈਂਦੀ ਆ। ਅੱਛਾ, ਹੁਣ ਤੁਸੀਂ ਚੈੱਕ ਕਰੋ, ਦਰਦ ਦੀ ਗੋਲੀ ਕਰਦੀ ਕੀ ਆ ਅੰਦਰ? ਲਿਵਰ ਕਿਡਨੀ ਡੈਮੇਜ। ਜਿਹੜੀ ਜਿੰਨਾ ਦਰਦ ਦੀ ਗੋਲੀ, ਜਿਹੜੀ ਐਨ ਸਟੇਡ ਗਰੁੱਪ ਅਸੀਂ ਇਹਨੂੰ ਕਹਿੰਦੇ, ਜਿਹੜੀਆਂ ਵੱਡੀਆਂ ਵੱਡੀਆਂ ਚਿੱਟੀਆਂ ਗੋਲੀਆਂ ਨੇ, ਜੀ ਜੀ ਜੀ। ਡਿਕਲੋਫਨੈਕ, ਸੋਡੀਅਮ ਹਾਂਜੀ ਜੀ। ਤੇ ਆਈਬੂਪ੍ਰੋਫਨ, ਠੀਕ ਹੈ, ਇਦਾਂ ਦੇ ਸਾਲਟ ਨੇ, ਜਿੰਨੇ ਵੀ ਇਹ ਸਾਰੀਆਂ ਅੰਗਰੇਜ਼ੀ ਦਵਾਈਆਂ ਦਰਦ ਵਾਲੀਆਂ, ਕਿਡਨੀ ਡੈਮੇਜ, ਲਿਵਰ ਡੈਮੇਜ 'ਚ ਵੱਡਾ ਰੋਲ ਹੈ ਇਹਨਾਂ ਦਾ। ਇਸ ਲਈ ਹੁਣ ਹੋਰ ਕੀ ਹੈ, ਡਿਜ਼ਾਈਨ ਥੋੜਾ ਚੇਂਜ ਕਰ ਲਿਆ ਆਪਾਂ ਨੇ, ਹੋਰ ਕੁਝ ਨਹੀਂ ਹੈ, ਸਰਜਰੀ ਸਿੰਪਲ ਹੈ, ਠੀਕ ਹੈ। ਫਿਰ ਐਨਸਥੀਸੀਆ ਵੀ ਹੁਣ ਤਾਂ ਆਪਾਂ ਇਹਦੇ 'ਚ, ਅਸੀਂ ਅੱਜ ਕੱਲ੍ਹ ਪੈਰਾਲਾਈਜ਼ ਬਹੁਤ ਘੱਟ, ਰੇਅਰਲੀ ਕਰਦੇ ਹਾਂ, ਛੇਤੀ। ਤੁਹਾਡੀ ਵੀ ਰਿਕਵਰੀ ਫਾਸਟ ਹੋਈ ਸੀ ਸਰਜਰੀ ਤੋਂ ਬਾਅਦ? ਬਹੁਤ ਫਾਸਟ ਸੀ ਡਾਕਟਰ, ਮੇਰੇ ਖਿਆਲ 'ਚ ਮੈਂ ਕੋਈ ਕੈਥਟਰ ਵਗੈਰਾ ਯੂਰਿਨ ਵਾਲਾ ਪਾਇਆ ਸੀ ਤੁਹਾਨੂੰ? ਨਹੀਂ ਪਾਇਆ ਸੀਗਾ। ਸੋ ਇਹ ਚੀਜ਼ਾਂ ਮੇਨ ਸਮਝੋ ਵੀ ਇੱਕ ਲੈਂਡਮਾਰਕ ਅਚੀਵਮੈਂਟ ਹੈ ਇਹ ਬੈਰੇਟਿਕ ਸਰਜਰੀ 'ਚ, ਕਿਉਂਕਿ ਅਦਰਵਾਈਜ਼ ਕਿਸੇ ਨੂੰ ਬਹੁਤ ਕੰਪਲਿਕੇਟਡ ਹੋ ਜਾਂਦਾ ਸੀ। ਇੰਨੇ 2-2.5 ਘੰਟੇ ਆਪਰੇਸ਼ਨ, ਇੰਨੀ ਬੇਹੋਸ਼ੀ, ਫਿਰ 2 ਦਿਨ ICU 'ਚ ਪਏ ਰਹੇ। ਹੁਣ ਤੁਸੀਂ ਵਿਦਿਨ 1 or 2 ਆਵਰਸ ਯੂ ਆਰ ਵਾਕਿੰਗ, ਤੁਸੀਂ ਖੁਦ ਵਾਸ਼ਰੂਮ ਜਾ ਰਹੇ ਹੋ। ਇਸ ਲਈ ਇਟਸ ਅ ਕਾਈਂਡ ਆਫ ਰੈਵੋਲੂਸ਼ਨ ਤੇ ਸਾਇੰਸ ਹੈ। ਹੁਣ ਬੜਾ ਕੁਝ, ਹੁਣ ਇਲੈਕਟ੍ਰਿਕ ਕਾਰਾਂ ਦੁਬਾਰਾ ਆ ਗਈਆਂ 100 ਸਾਲ ਬਾਅਦ, ਇਸ ਲਈ ਇਹ ਚੱਲਦਾ ਹੈ। ਪਰ ਇਹਦੇ 'ਚ ਇਹ ਵੀ, ਇਹ ਆਪਾਂ ਫਿਰ ਵੀ ਕੁਦਰਤ ਤੋਂ ਡਰ ਕੇ ਬਹੁਤ ਜ਼ਿਆਦਾ ਨਹੀਂ ਕਰਦੇ ਬਾਈਪਾਸ, ਤਾਂ ਕਿ ਉੱਥੇ ਇੱਕ ਸੈੱਟ ਹੋ ਜੇ, ਭਾਰ ਘਟ ਜੇ, ਚੰਗੇ ਹੋ ਜਾਈਏ। ਬਹੁਤ ਚੰਗੇ ਹੋ ਜਾਾਂਗੇ ਫਿਰ ਡੈਫੀਸ਼ੀਐਂਸੀਜ਼ ਆ ਜਾਣਗੀਆਂ, ਠੀਕ ਹੈ। ਆ ਧਿਆਨ ਰੱਖਣਾ, ਟੈਸਟ ਕਰਾਉਂਦੇ ਰਹਿਣਾ ਜੀ ਜੀ। ਮਸਲ ਵੇਸਟਿੰਗ ਨਾ ਹੋਵੇ, ਇਸ ਲਈ ਵਰਜਿਸ਼ ਜ਼ਰੂਰੀ ਬਹੁਤ ਹੈ, ਨਹੀਂ ਤਾਂ એનર્ਜੀ ਲੈਵਲ ਘਟ ਜਾਣਗੇ। ਠੀਕ ਹੈ ਜੀ। ਖੂਨ 14 ਗ੍ਰਾਮ ਆਊਗਾ, ਤਾਕਤ ਘਟ ਗਈ, ਦੈਟ ਸ਼ੋਜ਼ ਕਿ
ਮਸਲ ਵੇਸਟਿੰਗ ਹੋਈ ਆ, ਮਸਲ ਵੇਸਟ। ਉਹਦੇ ਲਈ ਵਰਜਿਸ਼ ਦੀ ਲੋੜ ਹੈ ਟੂ ਰਿਟੇਨ ਯੂਰ ਮਸਲਸ। ਵੀ ਡੋਨਟ ਵਾਂਟ ਟੂ ਲੂਜ਼ weight ਐਟ ਦਾ ਕਾਸਟ ਆਫ ਬੋਨਸ ਐਂਡ ਮਸਲ। ਇਹ ਯਾਦ ਰੱਖਣਾ। ਠੀਕ ਹੈ ਜੀ, ਵਿਟਾਮਿਨ ਆਇਰਨ ਚੱਲਦਾ ਰਵੇ, ਠੀਕ ਹੈ ਜੀ। ਸਬਜ਼ੀ ਜ਼ਿਆਦਾ, ਰੋਟੀਆਂ ਘੱਟ, ਚਾਵਲ ਘੱਟ, ਦਾਲ ਜ਼ਿਆਦਾ, ਬਸ ਆਹੀ ਹੈ। ਬਾਕੀ ਕੋਈ ਅਲੱਗ ਤੋਂ ਪਾਊਡਰ ਪੂਡਰ ਹੋਰ ਕੋਈ ਚੱਕਰ 'ਚ ਪੈਣ ਦੀ ਲੋੜ ਨਹੀਂ। ਠੀਕ ਹੈ ਤੇ ਜੀ। ਵਰਜਿਸ਼ ਕਰੋ, ਵਿਟਾਮਿਨ ਲਓ, 6 ਮਹੀਨੇ 'ਚ ਇੱਕ ਵਾਰ ਟੈਸਟ ਕਰਾਓ, ਠੀਕ ਹੈ। ਦੈਟਸ ਇਟ।